सत श्री अकाल जी, हमदर्द टीवी देखने वाले सारे दर्शकों का स्वागत है प्रोग्राम खास मुलाकात में। मैं हाँ तरनजीत कौर घूमन। दोस्तों, मैं आज प्रोग्राम शुरू करते करते ना रिफ्यूजी फिल्म के गाने दी कुछ लाइना याद आ गई कि पंछी नदियाँ पवन के झोंके कोई सरहद ना इन्हें रोके। पर इन्हों तो इलावा भी कोई यही चीज़ हैगी जिन्होंने शायद सरहदा कदे नहीं मानदिया है या यह सरहदा नहीं मानते। गल कर रहे हैं आर्टिस्ट। कहते आर्टिस्ट सब दे सांझे होंदे आ। तीजे पंजाब दे विच जिहड़ा दोवें पंजाबां दा सुमेल होण जा रहा। गल कर रहे हैं कैनेडा की धरती ब्रैम्पटन के उत्ते भारत और पाकिस्तान के दोहां पंजाबां दा सुमेल होण जा रहा। नो बाउंड्रीज शो होण जा रहा जिहदे विच पाकिस्तान के वलों बिलाल जी होणगे ते उधरों भारत के वलों निंजा जी होणगे। सो ये दोवें पंजाबां दा सुमेल होएगा। की होएगा जदों ये सुमेल होएगा? कहिंदे जदों भी भारत पाकिस्तान दा मैच हुंदा ना, चाहे वह हॉकी दा होवे चाहे वह क्रिकेट दा होवे, सो उस वेले दोवें दर्शकों के जिहड़े आ हाव भाव देखण वाले हुंदे आ, मन दे हालात देखण वाले हुंदे आ, यह शो की लैके आएगा। सो ये बारे गलबात करनी साडे नाल स्टूडियो जुड़ चुके ने खुद निंजा जी। सत श्री अकाल जी। सत श्री अकाल जी। और हमदर्द टीवी देख रहे सारे दर्शकों नूं मेरे वल्लों प्यार भरी सत श्री अकाल। की हाल चाल? बहुत चढ़दी कला दी शुक्र है जी परमात्मा दा। वैसे जो भारत पाकिस्तान की गल होंगी ना, मैं हूँ ही गल करके हटी हाँ कि क्रिकेट वेले खास तौर पर होंगे कि दोवां दर्शकों के बड़ा क्रेज़ बनया हों। सो खास तौर पर हमेशा क्रिकेट वाले भी कोशिश करते हैं कि दोवां नूं आमो सामने रखा जाए तो उहदा नज़ारा लिया जाए, चाहे वह हॉकी होवे क्रिकेट होवे। पर इस वारी दो आर्टिस्ट आ रहे, कि ये आर्टिस्ट आमो सामने होणगे या ये आर्टिस्ट इकट्ठे होणगे? ये आर्टिस्ट इकट्ठे हो के पूरी आवाम के सामने होणगे। और जो म्यूजिकल माहौल 15 जुलाई नूं CA सेंटर बनन जा रहा, ये कहते भी खुद गवाह भी तुम होवोगे तो मेरे चाहने वाले होंगे भी जो उत्थे परफॉर्म होएगा। और प्यार दा सुनेहा सिर्फ प्यार ही वंडन आ रहे हैं और म्यूजिक लैके आ रहे हैं। दोवें पासे दोवां दे चाहण वाले ने, चाहे वह हिंदुस्तान होवे चाहे वह पाकिस्तान होवे। सो उम्मीदां भी बहुत ज़्यादा ने। मैं लगता कि हुण तक साडे इत्थे ब्रैम्पटन दे विच पहली बार हो रहा कि दोवें आर्टिस्ट इकट्ठे हो रहे हैं दोवां मुल्कां दे, ते ऑडियंस दे लई भी इतिहास सिरजा जाएगा। सो खास की तैयारियां ने इस बारी लैके? खास तैयारियां बस यही ने जी, जिहड़ा असीं परफॉर्म कर रहे हैं, जो असीं तुसीं सानूं रोज़ साढ़े सोशल मीडिया के उत्ते देखते हो, असं जो परफॉर्मेंसेस करते हैं ये थोड़ा जहा हट के परफॉर्म करा जी, क्योंकि साढ़े नाल तां बैंड खलीफाज परफॉर्म कर रहे हैं और बहुत सारिया तैयारियां ने, बहुत सारे सरप्राइज एलीमेंट्स ने जो थोनों शो के देखने को मिलने। और स्पैशली ये म्यूजिक लवर्स का शो है और जो म्यूजिक नूं प्यार करते हैं और इन सारिया चीज़ों ध्यान रखते हुए शो रेडी किया गया जी। नो बाउंड्रीज आम तौर पर जो भी तुम परफॉर्म करते हो या कि लाइव स्टेज पर जाने हो, मोस्टली तुहाडे म्यूजिकल बैंड्स कई बार खुद के होंगे या कि विआह शादी परफॉर्म करते हो तो एक थोड़ा आपस ट्यूनिंग बनी होंगी है। इस बारी कि थोनों टफ लग रहा या कि डिफरेंट लग रहा कि नाल जिमें म्यूजिशियंस के नाल उस चीज़ को समझा कि मैं इतने आह चीज़ करनी है या मैं उत्थे वो चीज़ करनी है? देखो टेंशन तो किसी चीज़ की नहीं हैगी, बस एक्साइटेड हाँ मैं इस शो को लैके, क्योंकि साढ़े नाल तुसी बिलीव करो भी असी कम से कम ज़्यादा नहीं तो 15 to 18 कंपनीज परफॉर्म कर रहे हैं और ये जो परफॉर्मेंस असी क्रिएट की है, जो असी माहौल बनाने की कोशिश की है, वो बिल्कुल ही डिफरेंट होगा। और रही गल जिवें साडी दोवें कम्यूनिटीज़ की, साढ़े मेरे खुद के गाने पाकिस्तान बहुत ट्रेंड होंगे ने, तो हूँ लास्ट जो मैं डेथ रो और अनएक्सपैक्टेड किया वो भी ट्रेंडिंग दे विच चल रहा है उत्थे स्टिल हजे तक। और जिहड़े शो देखण आ रहे ने और जो एक लहिंदे ते चढ़दे पंजाब दी एक जिहड़ी फील है, वो चाहे फोक म्यूजिक है, चाहे वह रोमांटिक गाने ने जां सैड गाने ने जां भंगड़े वाले गाने ने, इह सारिआं नूं एक बहुत बहुत खूब तरीके नाल परो के 15 जुलाई नूं परफॉर्म किया जाऊगा। आम तौर पर यह कहा तो जाता है कि भी जो बहुत हाइप क्रिएट की जाती है कि दो आर्टिस्ट आएंगे उत्थे परफॉर्म करेंगे तो लोग बहुत इंतजार च रहते हैं कि दोवें आर्टिस्ट नूं कि असीं इकट्ठियां परफॉर्म करते देखेंगे। सो इस बार इदा तो नहीं है कि निंजा जी की अलग परफॉर्मेंस हो जाए, बिलाल जी की अलग परफॉर्मेंस हो जाए, दोवां दा इकट्ठियां दा ड्यूटी ना सानूं देखण नूं मिले? नहीं, यह तो देखो हूँ मैं यह तो चीज़ें थोड़ी सरप्राइज एलीमेंट रेडी की हुई नहीं, तो 100% सब देखने मिलेगा। और सब तो वड्डी गल ये देखने मिलेगी भी जो म्यूजिक की गल होगी जो गाने की गल होगी तो वह चाहे फोक है जां कोई भी रंग है और चाहे कोई इंस्ट्रूमेंट प्ले करन दी गल है, मतलब इस सारी चीज़ें एलीमेंट का एक सोर्स बनिया हुई ने। ਤੁਸੀਂ ਸੋਰਸ ਦੀ ਗੱਲ ਕੀਤੀ ਹੈ, ਤੁਸੀਂ ਖੁਦ ਉੱਥੇ ਕੁਝ ਸਾਜ਼ ਵਜਾਉਂਦੇ ਕੀ ਸਾਨੂੰ ਨਜ਼ਰ ਆਉਂਦੇ? ਬਿਲਕੁਲ ਬਿਲਕੁਲ ਜੀ ਬਿਲਕੁਲ, ਜੋ ਕਿ ਜੋ ਜਿਹਦੇ ਕਰਕੇ ਮੈਂ ਸ਼ਾਇਦ ਜਾਣਿਆ ਜਾਂਦਾ, ਅਲਗੋਜ਼ੀਆਂ ਦੀ ਪਰਫਾਰਮੈਂਸ ਵੀ ਹੈ ਉਹਦੇ ਵਿੱਚ, ਬਹੁਤ ਕੁਛ ਹੈ ਜੀ, ਬਹੁਤ ਲੰਬੀ ਲਿਸਟ ਹੈ ਜੇ ਮੈਂ ਮਤਲਬ ਹੁਣ ਦੱਸਣ ਲੱਗਿਆ ਤਾਂ ਤੁਹਾਨੂੰ ਉਸ ਚੀਜ਼ ਨੂੰ ਸੁਣ ਕੇ ਮਜ਼ਾ ਤਾਂ ਆਊਗਾ ਪਰ ਤੁਸੀਂ ਫੀਲ ਨਹੀਂ ਕਰ ਪਾਓਗੇ।
ਇਸ ਚੀਜ਼ ਨੂੰ ਫੀਲ ਕਰਨਾ ਸੀ ਸਾਨੂੰ ਸਾਰਿਆਂ ਨੂੰ 15 ਜੁਲਾਈ ਸੀ ਇਸ ਸੈਂਟਰ ਬ੍ਰੈਂਪਟਨ ਦੇ ਵਿੱਚ ਆਉਣਾ ਪੈਣਾ ਹੈ। ਤੁਸੀਂ ਦੋਵੇਂ ਆਪਸ ਦੇ ਵਿੱਚ ਜਿਵੇਂ ਗੱਲ ਕਰੀਏ ਕਿ ਤੁਹਾਡੀ ਬਹੁਤ ਹਾਈ ਪਿਚ ਤੇ ਵੀ ਅਸੀਂ ਗਾਣੇ ਸੁਣੇ ਆ ਨਾ ਜਿਵੇਂ ਹੇਕਾਂ ਜਦੋਂ ਤੁਹਾਡੀਆਂ ਹੁੰਦੀਆਂ ਬਿਲਾਲ ਜੀ ਦੀ ਗੱਲ ਕੀਤੀ ਜਾਵੇ ਉਹਨਾਂ ਦੇ ਥੋੜੀ ਅਸੀਂ ਸੌਫਟ ਗਾਣੇ ਜ਼ਿਆਦਾ ਸੁਣੇ ਆ ਫਿਰ ਇਹ ਕੰਬੀਨੇਸ਼ਨ ਕਿੱਦਾਂ ਹੋਏਗਾ ਜਾਂ ਤੁਸੀਂ ਆਪਸ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੀ ਕਿਵੇਂ ਥੋੜੀ ਜਿਹੀ ਤਿਆਰੀ ਕੀਤੀ ਹੈ ਕੋਈ ਕਿ ਵੀ ਕਿਸ ਲੈਵਲ ਤੇ ਗਾਉਣਾ ਹੈ ਜਾਂ ਕਿਸ ਸੁਰ ਤੱਕ ਅਸੀਂ ਜਾਣਾ ਹੈ? ਉੱਥੇ ਤਾਂ ਬਸ ਗਾਉਣਾ ਹੈ ਜੀ, ਉਹ ਚਾਹੇ ਹਾਈ ਹੈ ਚਾਹੇ ਲੋ ਸਕੇਲ ਹੈ, ਮਤਲਬ ਉਹ ਇੱਕ ਜਿਹੜੀ ਪਰਫਾਰਮੈਂਸ ਰੈਡੀ ਸਪੈਸ਼ਲੀ ਕਹਿੰਦੇ ਵੀ ਤੀਜੇ ਪੰਜਾਬ ਦੇ ਵਿੱਚ ਇਸ ਲਈ ਕੀਤੀ ਗਈ ਹੈ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਕਹਿ ਲਓ ਵੀ ਪਾਕਿਸਤਾਨ ਦੇ ਮਿਊਜ਼ਿਕ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਸਾਰੇ ਹੀ ਬਹੁਤ ਪਿਆਰ ਕਰਦੇ ਹਾਂ, ਔਰ ਜਿਹੜਾ ਸਾਡਾ ਲਹਿੰਦੇ ਅਤੇ ਚੜ੍ਹਦੇ ਪੰਜਾਬ ਦਾ ਜੋ ਸੁਮੇਲ ਹੈ ਚਾਹੇ ਉਹ ਹੇਕਾਂ ਨੇ ਚਾਹੇ ਉਹ ਦਿਲ ਦੀ ਗੱਲ ਹੈ, ਉਹ ਬਹੁਤ ਬਹੁਤ ਖੂਬਸੂਰਤੀ ਨਾਲ ਉਸ ਚੀਜ਼ ਨੂੰ ਬੰਨਿਆ ਗਿਆ ਜੀ। ਅਤੇ ਉਹ ਚੀਜ਼ ਜਿਹੜੀ ਸਾਨੂੰ ਅਸੀਂ ਇੱਕ ਸੈਗਮੈਂਟ ਅਸੀਂ ਰੱਖਿਆ ਹੋਇਆ ਵੀ ਜਦੋਂ ਦੋਨੋਂ ਆਰਟਿਸਟ ਪਰਫੋਰਮ ਕਰਨਗੇ ਚਾਹੇ ਸ਼ਾਇਦ ਕੀ ਮਤਲਬ ਮੈਂ ਪਲੇ ਕਰਾਂ ਗਾਉਣ ਜਾਂ ਉਹ ਪਲੇ ਕਰਨ ਜਾਂ ਮੈਂ ਗਾਵਾਂ, ਮਤਲਬ ਉਹ ਇੱਕ ਬਹੁਤ ਅੱਛਾ ਇੱਕ ਸੁਮੇਲ ਬਣਿਆ ਹੋਇਆ। ਮੈਨੂੰ ਉਮੀਦ ਹੈ ਵੀ ਇਹ ਚੀਜ਼ ਜਿਹੜੀ ਅਸੀਂ ਸਿਰਜੀ ਆ ਮੈਨੂੰ ਪਰਮਾਤਮਾ ਪਾਕ ਲਾਊਗਾ ਜੀ। CAA ਸੈਂਟਰ ਬਹੁਤ ਸਾਰੀਆਂ ਪਰਫਾਰਮੈਂਸਿਸ ਦਾ ਗਵਾਹ ਰਿਹਾ ਵਾ ਅਤੇ ਇੱਕ ਅਜਿਹੀ ਪਰਫਾਰਮੈਂਸ ਦਾ ਗਵਾਹ ਬਣਨ ਜਾ ਰਿਹਾ ਵਾ ਜਿਹਨੂੰ ਲੈ ਕੇ ਦੋਵਾਂ ਮੁਲਕਾਂ ਦੀ ਆਵਾਮ ਇਸ ਵਕਤ ਬਹੁਤ ਬੇਸਬਰੀ ਦੇ ਨਾਲ ਉਡੀਕ ਕਰ ਰਹੀ ਹੈ। ਸੋ ਤੁਸੀਂ ਕਿਹਾ ਕਿ ਪਰਫਾਰਮੈਂਸ ਨੂੰ ਲੈ ਕੇ ਖਾਸ ਤਿਆਰੀਆਂ ਹੋ ਰਹੀਆਂ ਨੇ, ਬਿਲਾਲ ਜੀ ਨਾਲ ਵੀ ਗੱਲਬਾਤ ਹੋਈ ਹੈ। ਸੋ ਜਦੋਂ ਪਹਿਲਾਂ ਇਹ ਕੋਨਸੈਪਟ ਤੁਹਾਡੇ ਕੋਲ ਲੈ ਕੇ ਆਏ ਸੀ ਕਿ ਦੋ ਮੁਲਕਾਂ ਦੇ ਐਵੇਂ ਆਰਟਿਸਟ ਅਸੀਂ ਲੈ ਕੇ ਆਉਣੇ ਹਾਂ ਅਤੇ ਵੀ ਤੁਹਾਡੇ ਨਾਲ ਬਿਲਾਲ ਜੀ ਹੋਣਗੇ, ਜਾਂ ਪਹਿਲਾਂ ਤੁਸੀਂ ਇਹ ਫਾਈਨਲ ਕੀਤਾ ਸੀ ਕਿ ਆਈ ਥਿੰਕ ਬਿਲਾਲ ਮੇਰੇ ਨਾਲ ਜ਼ਿਆਦਾ ਬੈਟਰ ਮੈਚ ਕਰੇਗਾ, ਜਾਂ ਇਹ ਉਹਨਾਂ ਦਾ ਹੀ ਸੀਗਾ ਕਿ ਜਿਵੇਂ ਅਸੀਂ ਜਾਣਦੇ ਫਰੈਂਡਸ ਫਰਨੀਚਰ ਮਾਲ ਵੱਲੋਂ ਇਹ ਜਿਹੜਾ ਸ਼ੋ ਕਰਵਾਇਆ ਜਾ ਰਿਹਾ, ਜਾਂ ਉਹਨਾਂ ਦਾ ਆਈਡੀਆ ਸੀ ਕਿ ਨਾਲ ਬਿਲਾਲ ਹੋਣੀ ਚਾਹੀਦੀ? ਇਹ ਅਵਤਾਰ ਬਾਈ ਦਾ ਆਈਡੀਆ ਸੀਗਾ ਵੀ ਆਪਾਂ ਕੁਝ ਮਲਟੀਪਲ ਕਮਿਊਨਿਟੀਜ਼ ਨੂੰ ਅਟੈਚ ਕਰਦੇ ਹਾਂ, ਜਿਵੇਂ ਕਿ ਪਾਕਿਸਤਾਨ ਦੇ ਜਿਹੜੇ ਚਾਹੁਣ ਵਾਲੇ ਨੇ ਮੈਨੂੰ ਸਾਨੂੰ DM ਥਰੂ ਉਹਨਾਂ ਦੇ ਪਿਆਰ ਦਾ ਪਤਾ ਲੱਗਦਾ ਰਹਿੰਦਾ ਜਦੋਂ ਚੰਗਾ ਕੰਮ ਕਰਦੇ ਹਾਂ, ਉੱਥੇ ਐਪਰੀਸ਼ੀਏਟ ਕਰਦੇ ਨੇ ਜਾਂ ਕੁਛ ਆਪਣੇ ਸੁਜੈਸ਼ਨ ਵੀ ਦਿੰਦੇ ਨੇ, ਤਾਂ ਸਾਰੀਆਂ ਚੀਜ਼ਾਂ ਸਿਰ ਮੱਥੇ ਸੀਗੀਆਂ। ਪਰ ਮੈਨੂੰ ਐਂ ਸੀਗਾ ਵੀ ਜਿਹੜਾ ਇਹ ਸ਼ੋਅ ਜਦੋਂ ਮੈਨੂੰ ਇਹ ਆਈਡੀਆ ਮੇਰੇ ਕੋਲ ਆਇਆ ਜਦੋਂ ਅਵਤਾਰ ਜੀ ਨੇ ਮੈਨੂੰ ਦੱਸਿਆ ਵੀ ਆਹ ਚੀਜ਼ ਇੱਦਾਂ ਤਾਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਅਤੇ ਕਿੱਦਾਂ ਰਹੂਗੀ, ਮੈਂ ਕਿਹਾ ਜੀ ਬਹੁਤ ਮਤਲਬ ਐਕਸਾਈਟਡ ਰਹੂਗਾ। ਉਹਦੀ ਵਜ੍ਹਾ ਇਹ ਆ ਵੀ ਮੇਰੇ ਹਿਸਾਬ ਨਾਲ ਹਜੇ ਤੱਕ ਕੈਨੇਡਾ ਦੇ ਵਿੱਚ ਬਹੁਤ ਘੱਟ ਪਰਫੋਰਮੈਂਸਿਸ, ਸਿਰਫ ਇੱਕੋ ਹੀ ਪਰਫੋਰਮੈਂਸ ਹੋਈ ਹੈ ਵੈਨਕੂਵਰ ਦੇ ਵਿੱਚ ਮਾਨਕ ਸਾਹਿਬ ਔਰ ਸ਼ੌਕਤ ਅਲੀ ਸਾਹਿਬ, ਉਹ ਤੋਂ ਬਾਅਦ ਦੁਬਾਰਾ ਕਦੀ ਮਾਹੌਲ ਨਹੀਂ ਬਣਿਆ। ਹਾਂ, ਪਾਕਿਸਤਾਨ ਦੇ ਆਰਟਿਸਟ ਆਉਂਦੇ ਨੇ ਉਹ ਆਪਣਾ ਪਰਫੋਰਮ ਕਰਦੇ ਨੇ, ਪੰਜਾਬ ਤੋਂ ਆਉਂਦੇ ਅਸੀਂ ਆਪਣਾ ਪਰਫੋਰਮ ਕਰਦੇ ਹਾਂ, ਪਰ ਪਿਆਰ ਹਮੇਸ਼ਾ ਸਭ ਦੇ ਵਿੱਚ ਬਣਿਆ ਰਿਹਾ। ਜੋ ਜਿੰਨਾ ਕੰਮ ਕਰਦਾ ਰਿਹਾ ਉਹਨੂੰ ਐਪਰੀਸ਼ੀਏਟ ਕੀਤਾ, ਉਹਨੂੰ ਹਮੇਸ਼ਾ ਸਪੋਰਟ ਕੀਤੀ, ਔਰ ਇਹ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਜਿਹੜੀ ਬਿਲਾਲ ਬਾਈ ਨਾਲ ਮੇਰਾ ਇੱਕ ਫੈਨ ਮੂਵਮੈਂਟ ਵੀ ਬਹੁਤ ਗੁੱਡ ਹੈ, ਕਿਉਂਕਿ ਜਦੋਂ ਦੇ ਵੀਰੇ ਨੇ ਆਪਣਾ ਕਰੀਅਰ ਸ਼ੁਰੂ ਕੀਤਾ ਔਰ ਉਦੋਂ ਦੇ ਅਸੀਂ ਸੁਣਦੇ ਹਾਂ, ਔਰ ਸਪੈਸ਼ਲੀ ਮੈਂ ਬਹੁਤ ਪਿਆਰ ਕਰਦਾ ਉਹਨਾਂ ਦੀ ਗਾਇਕੀ ਨੂੰ ਔਰ ਉਹਨਾਂ ਦੇ ਸਟਾਈਲ ਨੂੰ, ਉਹਨਾਂ ਦੇ ਰੰਗ ਨੂੰ, ਅਤੇ ਇਹ ਇੰਨਾ ਬਹੁਤ ਹੁੰਦਾ ਵਾ ਵੀ ਜਦੋਂ ਇੱਕ ਇਹ ਫੀਲ ਹੀ ਜਦੋਂ ਸੁਣ ਕੇ ਮਜ਼ਾ ਆਉਂਦਾ ਅਤੇ ਉਦੋਂ ਪਰਫੋਰਮ ਕਰਕੇ ਤਾਂ ਤੁਸੀਂ ਬਟ ਓਬਵੀਅਸ ਹੈ ਬਹੁਤ ਜ਼ਿਆਦਾ ਮਜ਼ਾ ਆਉਣ ਵਾਲਾ ਜੀ। ਦੋਵੇਂ ਪੰਜਾਬਾਂ ਨੂੰ ਇੱਕ ਚੀਜ਼ ਬਹੁਤ ਵਧੀਆ ਤਰੀਕੇ ਨਾਲ ਜੋੜਦੀ ਹੈ, ਉਹ ਪੰਜਾਬੀ ਭਾਸ਼ਾ ਜੀ। ਸੋ ਦੁਨੀਆ ਵਿੱਚ 10ਵੇਂ ਨੰਬਰ 'ਤੇ ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਭਾਸ਼ਾ ਅਤੇ ਕੈਨੇਡਾ ਵਿੱਚ 4ਵੀਂ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਬਣ ਚੁੱਕੀ ਹੈ। ਮੈਂ ਬਿਲਾਲ ਜੀ ਦੀ ਇੱਕ ਇੰਟਰਵਿਊ ਦੇਖ ਰਹੀ ਸੀ ਕਿ ਉਹਦੇ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਪੰਜਾਬੀ ਭਾਸ਼ਾ 'ਚ ਹੀ ਗਾਉਣਾ ਕਿਉਂ ਪ੍ਰੈਫਰ ਕੀਤਾ, ਅਤੇ ਉਹਨਾਂ ਨੇ ਪੰਜਾਬੀ ਭਾਸ਼ਾ ਪ੍ਰਤੀ ਆਪਣੇ ਪਿਆਰ ਨੂੰ ਵੀ ਇਜ਼ਹਾਰ ਕੀਤਾ। ਚਾਹੇ ਦੋਵੇਂ ਭਾਵੇਂ ਅਸੀਂ ਕਹਿ ਦਈਏ ਹਲਕਾ ਜਿਹਾ ਫਰਕ ਹੈਗਾ ਪੰਜਾਬੀ ਭਾਸ਼ਾ ਬੋਲਣ ਦੇ ਵਿੱਚ, ਪਰ ਪੰਜਾਬੀਆਂ ਨੂੰ ਦੋਵਾਂ ਹੀ ਪਿਆਰ ਕਰਦੇ ਆ। ਸੋ ਸਾਨੂੰ ਪੰਜਾਬੀ ਉੱਥੇ ਜ਼ਿਆਦਾ ਪੰਜਾਬੀਅਤ ਦੇਖਣ ਨੂੰ ਮਿਲੇਗੀ ਜਾਂ ਫਿਰ ਹਿੰਦੁਸਤਾਨ ਚੱਲ ਕੇ ਜਾਂ ਪਾਕਿਸਤਾਨ ਚੱਲ ਕੇ? ਸਾਨੂੰ ਉੱਥੇ ਪੰਜਾਬੀ ਮਾਂ ਬੋਲੀ ਦਾ ਰੰਗ ਜਿਹੜਾ ਦੇਖਣ ਨੂੰ ਮਿਲੇਗਾ, ਤੁਹਾਨੂੰ ਉਹ ਫੋਕ ਮਿਊਜ਼ਿਕ ਦੇਖਣ ਨੂੰ ਮਿਲੇਗਾ, ਸ਼ਾਇਦ ਜੋ ਇੰਸਟਰੂਮੈਂਟਸ ਜਾਂ ਜੋ ਲਾਈਵ ਪਰਫਾਰਮੈਂਸ ਦੇ ਵਿੱਚ ਮਿਸਿੰਗ ਹੈ। ਸਭ ਤੋਂ ਵੱਡਾ ਇਸ ਸ਼ੋਅ ਦਾ ਰੀਜ਼ਨ ਹੀ ਇਹ ਸੀਗਾ ਕਰਨ ਦਾ ਵੀ ਇਹਦੇ ਵਿੱਚ ਸਾਰਾ ਕੁਛ ਔਰਗੈਨਿਕ ਔਰ ਸਾਰਾ ਮਤਲਬ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੈਗੀ ਜੋ ਲੂਪ ਜਾਂ ਰਿਕਾਰਡਡ ਕਿਸੇ ਸੈਗਮੈਂਟ ਨਾਲ ਅਟੈਚ ਹੋਵੇ, ਇਹ ਸਾਰਾ ਔਰਗੈਨਿਕ ਸ਼ੋਅ ਹੈ। ਔਰ ਜਿੰਨੇ ਵੀ ਸਾਡੀ ਕੰਪਨੀਸ ਦੀ ਜਿਹੜੀ ਟੀਮ ਆ ਰਹੀ ਹੈ ਉਹ ਵਨ ਆਫ ਦਾ ਬੈਸਟ ਪਲੇਅਰ ਨੇ ਦੁਨੀਆ ਦੇ ਔਰ ਬਹੁਤ ਅੱਛਾ ਪਲੇਅ ਕਰਦੇ ਨੇ, ਔਰ ਇਹੀ ਸੀਗਾ ਸਾਨੂੰ ਵੀ ਜਦੋਂ ਅਸੀਂ ਪਰਫੋਰਮ ਕਰੀਏ ਤਾਂ ਚਾਹੁਣ ਵਾਲਿਆਂ ਨੂੰ ਬਸ ਇਹ ਹੋਵੇ ਵੀ ਉਹ ਸਮਾਂ ਉੱਥੇ ਖੜ੍ਹਾ ਹੋਣਾ ਚਾਹੀਦਾ ਅਤੇ ਉਹ ਸਮੇਂ ਦਾ ਲੁਤਫ ਜਿਹੜਾ ਪਰਮਾਤਮਾ ਵੱਲੋਂ ਸਾਡੇ ਚਾਹੁਣ ਵਾਲੇ ਜ਼ਰੂਰ ਲੈਣਗੇ। ਆਮ ਤੌਰ 'ਤੇ ਜਦੋਂ ਸਾਡੀ ਬਾਹਰ ਕਿਤੇ ਜਾਂਦੇ ਹਾਂ ਅਸੀਂ ਗੱਲਬਾਤ ਹੁੰਦੀ ਹੈ, ਨੋ ਬਾਉਂਡਰੀਜ਼ ਦੇ ਬਾਰੇ ਵਿੱਚ ਗੱਲਬਾਤ ਹੋ ਰਹੀ ਸੀ ਕਿ ਕੀ ਲੱਗ ਰਿਹਾ ਸ਼ੋਅ ਕਿਵੇਂ ਦਾ ਜਾਏਗਾ, ਤਾਂ ਸਾਰੇ ਕਹਿ ਰਹੇ ਸੀ ਕਿ ਵੀ ਆਪਣੇ ਇੱਥੇ ਯੂਥ ਬਹੁਤ ਆ ਅਤੇ ਉਹ ਲਾਈਕ ਕਰੇਗਾ ਆਫਕੋਰਸ ਕਿ ਲਹਿੰਦੇ ਅਤੇ ਪੰਜਾਬੀ ਚੜ੍ਹਦੇ ਪੰਜਾਬ ਦਾ ਕੋਂਬੀਨੇਸ਼ਨ। ਪਰ ਜਦੋਂ ਮੈਂ ਇੱਥੇ ਰੀਸੈਂਟਲੀ ਕੈਨੇਡਾ ਡੇ ਮੇਲਾ 'ਤੇ ਗਈ ਅਤੇ ਉੱਥੇ
ਬਹੁਤ ਸਾਰੇ ਅਜਿਹੇ ਬਜ਼ੁਰਗ ਵੀ ਸੀਗੇ ਜਿਹੜੇ ਪੁੱਛ ਰਹੇ ਸੀ ਵੀ ਭਾਈ ਇਹ ਸ਼ੋਅ ਕਦੋਂ ਹੋਣਾ ਹੈ, ਕਿੱਦਣ ਹੋਣਾ ਹੈ, ਕਿਵੇਂ ਅਸੀਂ ਇਹਦੀਆਂ ਟਿਕਟਾਂ ਲੈ ਸਕਦੇ ਹਾਂ। ਮੈਂ ਇਹ ਚੀਜ਼ ਨੂੰ ਲੈ ਕੇ ਹੈਰਾਨ ਸੀ ਕਿ ਮਤਲਬ ਸਾਡੇ ਜਿਹੜੇ ਬਜ਼ੁਰਗ ਨੇ ਉਹ ਵੀ ਇਸ ਚੀਜ਼ ਨੂੰ ਲੈ ਕੇ ਉਨੇ ਹੀ ਐਕਸਾਈਟਿਡ ਨੇ ਵੀ ਪਹਿਲੀ ਵਾਰੀ ਸਾਨੂੰ ਐਂ ਸੁਣੂਗਾ ਵੀ ਦੋਵੇਂ ਇੱਕ ਆਰਟਿਸਟ ਇਕੱਠੇ ਹੋ ਰਹੇ। ਜੀ ਜੀ ਜੀ, ਦੇਖੋ ਪਰਿਵਾਰਾਂ ਦੇ ਵਿੱਚ ਇਹ ਚੀਜ਼ ਦੀ ਐਕਸਾਈਟਮੈਂਟ ਹੈਗੀ ਆ, ਯੂਥ ਦੇ ਵਿੱਚ ਇੱਕ ਚੀਜ਼ ਦੀ ਐਕਸਾਈਟਮੈਂਟ ਹੈਗੀ ਆ, ਇਹਨਾਂ ਕਰਕੇ ਹੀ ਇਹਨਾਂ ਦੀ ਕਹਿ ਲਓ ਵੀ ਇਹਨਾਂ ਦੀ ਵਿਚਾਰਾਂ ਕਰਕੇ ਜਿਵੇਂ ਵੀ ਮੈਂ ਇਹ ਮੰਨਦਾ ਵੀ ਕੈਨੇਡਾ ਦੇ ਵਿੱਚ ਲਿਸਨਰਸ਼ਿਪ ਆ ਜਿਹੜੀ ਬਹੁਤ ਸਟਰੋਂਗ ਆ ਜੋ ਮਿਊਜ਼ਿਕ ਨੂੰ ਸੁਣਦੀ ਆ। ਅੱਜ ਹਾਂ ਰਿਫੋਰਮ ਹੋ ਕੇ ਥੋੜ੍ਹਾ ਮਿਊਜ਼ਿਕ ਬਦਲਿਆ ਜ਼ਰੂਰ ਆ, ਪਰ ਜਦੋਂ ਜਿਹੜੇ ਜਿਵੇਂ ਜਿਹੜੇ ਬਜ਼ੁਰਗਾਂ ਦੀ ਤੁਸੀਂ ਗੱਲ ਕਰਦੇ ਹੋ, ਜਦੋਂ ਉਹਨਾਂ ਨੂੰ ਉਹਨਾਂ ਦੀਆਂ ਫੋਕ ਕੰਪੋਜੀਸ਼ਨਾਂ ਜਦੋਂ ਸੁਣਨ ਨੂੰ ਮਿਲਣਗੀਆਂ ਤਾਂ ਉਹ ਕਿਤੇ ਨਾ ਕਿਤੇ ਉਹ ਬਚਪਨ ਉਹ ਜਵਾਨੀ ਕਿਤੇ ਨਾ ਕਿਤੇ ਤਾਂ ਉਹ ਯਾਦ ਉਹਨਾਂ ਨੂੰ ਆਉਣੀ ਆਉਣੀ ਆ। ਅਤੇ ਸਿਰਫ ਇਹੀ ਚੀਜ਼ ਆ ਵੀ ਜਿਹੜਾ ਮਤਲਬ ਮੈਨੂੰ ਪਿਆਰ ਕਰਨ ਵਾਲੇ ਉਹਨਾਂ ਦਾ ਵੀ ਇੱਕੋ ਹੀ ਹੈ ਵੀ ਤੂੰ ਬਹੁਤ ਚੰਗਾ ਗਾਉਣਾ, ਤੂੰ ਫੋਕ ਗਾਉਣਾ, ਸਾਨੂੰ ਮਜ਼ਾ ਆਉਂਦਾ ਜਦੋਂ ਫੋਕ ਧੁਣਾ ਨਾਲ ਜਾਂ ਫੋਕ ਕੰਪੋਜੀਸ਼ਨ ਨਾਲ ਸਾਨੂੰ ਚੀਜ਼ ਦੱਸਦਾ। ਅਤੇ ਮੇਰੇ ਤੁਹਾਨੂੰ DM ਵੀ ਦਿਖਾ ਸਕਦਾ ਵੀ ਉੱਥੇ ਵੀ ਇਹ ਮੈਸੇਜਸ ਆਉਂਦੇ ਨੇ ਵੀ ਅਸੀਂ ਆਉਣਾ ਹੀ ਆਉਣਾ ਆਪਣੇ ਪਰਿਵਾਰਾਂ ਨਾਲ ਆਉਣਾ, ਔਰ ਇਹ ਪਰਿਵਾਰਾਂ ਦੇ ਹੌਸਲੇ ਔਰ ਮੇਰੇ ਚਾਹੁਣ ਵਾਲਿਆਂ ਦੇ ਹੌਸਲੇ ਕਰਕੇ ਸ਼ੋਅ ਨੂੰ ਬਣਾਇਆ ਗਿਆ ਜੀ। ਅਤੇ ਇਹਨੂੰ ਜਿਹੜਾ ਪੂਰ ਚਾੜਨਾ ਜੀ 15 ਜੁਲਾਈ ਨੂੰ CA ਸੈਂਟਰ ਜ਼ਰੂਰ ਉੱਥੇ ਪਰਫੋਰਮੈਂਸ ਹੋਣੀ ਹੈ। ਅਤੇ ਔਰ ਮੈਂ ਸਾਰੇ ਪਰਿਵਾਰਾਂ ਨੂੰ ਸਾਰੇ ਮੇਰੇ ਚਾਹੁਣ ਵਾਲਿਆਂ ਨੂੰ ਇਹ ਸੱਦਾ ਦਊਂਗਾ ਵੀ ਤੁਸੀਂ ਟਿਕਟ ਮਾਸਟਰ 'ਤੇ ਜਾ ਕੇ ਵੀ ਟਿਕਟ ਨੂੰ ਬੁੱਕ ਕਰ ਸਕਦੇ ਹੋ, ਔਰ 416-300-2000 ਨੰਬਰ ਹੈ, ਤੁਸੀਂ ਕਾਲ ਕਰਕੇ ਵੀ ਟਿਕਟਾਂ ਲੈ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਸਾਡੀ ਜਿਹੜੀ ਟੀਮ ਦੀ ਖੂਬਸੂਰਤੀ ਹੈ ਇਹ ਹੈ ਵੀ ਜਿੰਨੇ ਵੀ ਪਰਿਵਾਰ ਇੱਥੇ ਪਰਫੋਰਮ ਜਿੱਥੇ ਵੀ ਇਸ ਪਰਫੋਰਮੈਂਸ 'ਤੇ ਪਹੁੰਚਣਗੇ ਔਰ ਜਿੰਨਾ ਵੀ ਯੂਥ ਇੱਥੇ ਪਹੁੰਚ ਰਿਹਾ, ਜਿਵੇਂ ਕਿ ਤੁਹਾਨੂੰ ਵੀ ਨੌਲੇਜ ਹੋਊਗਾ, ਜਿਵੇਂ ਸਾਡੇ ਜਿਹੜੇ ਪ੍ਰਮੋਟਰ ਨੇ ਅਵਤਾਰ ਬਾਈ ਨੇ, ਉਹਨਾਂ ਨੇ ਰੈੱਡ ਕਰੋਸ ਨੂੰ ਵੀ ਇਨਵਿਟੇਸ਼ਨ ਦਿੱਤਾ, ਇਨਵੋਲਵ ਕੀਤਾ ਇਸ ਸ਼ੋਅ ਦੇ ਵਿੱਚ ਵੀ ਜਿੰਨੇ ਦੀ ਵੀ ਜੋ ਟਿਕਟ ਹੈਗੀ, ਇੱਕ ਸੋਸ਼ਲ ਕਾਲ ਵੀ ਸਾਡੀ ਹੈਗੀ ਵੀ ਸਾਡੇ ਵੱਲੋਂ ਕੁਛ ਹਿੱਸਾ ਉਹਨਾਂ ਵਾਸਤੇ ਵੀ ਆ। ਸੋ ਇਹ ਬਹੁਤ ਮਜ਼ੇਦਾਰ ਸ਼ੋਅ ਹੋਣ ਵਾਲਾ ਜੀ, ਮੁੱਕਦੀ ਗੱਲ ਵੀ, ਅਤੇ ਤੁਸੀਂ ਸਾਰੇ ਜਣੇ ਜ਼ਰੂਰ ਇਸ ਸ਼ੋਅ ਦੇ ਉੱਤੇ ਜ਼ਰੂਰ ਪਹੁੰਚਿਓ ਅਤੇ ਇਸ ਚੀਜ਼ ਦਾ ਆਨੰਦ ਮਾਣਿਓ। ਇਸ ਸ਼ੋਅ ਤੋਂ ਬਾਅਦ ਦੋਵੇਂ ਪੰਜਾਬਾਂ ਦੇ ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਤੁਸੀਂ ਕਿਸ ਮੁਕਾਮ 'ਤੇ ਦੇਖਦੇ ਹੋ? ਮੈਂ ਗਰੋ ਹੀ ਹੁੰਦਾ ਦੇਖ ਰਿਹਾ, ਕਿਉਂਕਿ ਜਦੋਂ ਪਰਫੋਰਮੈਂਸ ਹੁੰਦੀਆਂ ਨੇ ਤਾਂ ਇੱਕ ਆਰਟਿਸਟ ਨੂੰ ਦੂਜੇ ਆਰਟਿਸਟ ਬਾਰੇ ਪਤਾ ਲੱਗਦਾ, ਕੁਛ ਆਈਡੀਆਜ਼ ਕ੍ਰੀਏਟ ਹੁੰਦੇ ਨੇ, ਕੁਛ ਮਿਊਜ਼ਿਕ ਨੂੰ ਲੈ ਕੇ ਕ੍ਰੀਏਸ਼ਨਸ ਬਣਦੀਆਂ ਨੇ, ਕਿਉਂਕਿ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਅਸੀਂ ਸਾਰੇ ਕੰਮ ਕਰਦੇ ਹਾਂ, ਸਾਰੇ ਆਪਣੇ ਆਪਣੇ ਕਿਤੇ ਨਾ ਕਿਤੇ ਕੁਛ ਨਾ ਕੁਛ ਕਿਤੇ ਬਿਜ਼ੀ ਰਹਿੰਦੇ ਨੇ। ਪਰ ਹਾਂ, ਜਦੋਂ ਅਸੀਂ ਜਦੋਂ ਦੋਨੇ ਆਰਟਿਸਟ ਇੱਥੇ ਪਹੁੰਚਦੇ ਨੇ, ਵੈਨਿਊ 'ਤੇ ਪਹੁੰਚਦੇ ਨੇ ਜਾਂ ਸ਼ਹਿਰ ਦੇ ਵਿੱਚ ਉਤਰਦੇ ਨੇ, ਤਾਂ ਜਿਹੜਾ ਟਾਈਮ ਹੁੰਦਾ ਉਹ ਸਾਰਾ ਸਾਡਾ ਸਟ੍ਰੈਟੇਜੀ ਸਿਰਫ ਇਹੀ ਹੁੰਦੀ ਆ ਵੀ ਅਸੀਂ ਕੀ ਕਰਨਾ, ਕਿਸ ਤਰੀਕੇ ਨਾਲ ਕਰਨਾ, ਕੰਪਨੀਸ ਨਾਲ ਕਿੱਦਾਂ ਆਪਣਾ ਜਲ ਹੋਣਾ ਜਾਂ ਕਿਸ ਤਰੀਕੇ ਨਾਲ ਅਸੀਂ ਪਰਫੋਰਮ ਕਰ ਰਹੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਜੁੜਦੀਆਂ ਨੇ ਤਾਂ ਫਿਰ ਅੱਛੀ ਪਰਫੋਰਮੈਂਸ ਹੋਣ ਦਾ ਇੱਕ ਦਾਅਵਾ ਹੁੰਦਾ ਹੀ ਹੁੰਦਾ ਜੀ। ਪਰਫੋਰਮੈਂਸ ਤੋਂ ਤਾਂ ਕੋਈ ਨੋ ਡਾਊਟ ਹੈ ਕਿ ਕੋਈ ਉਹਦੇ ਵਿੱਚ ਕੋਈ ਕਮੀ ਹੋਏਗੀ ਉੱਥੇ, ਪਰ ਵੈਸੇ ਐਜ਼ ਐਨ ਆਰਟਿਸਟ ਕਿੰਨਾ ਪ੍ਰੈਸ਼ਰ ਹੈਗਾ ਆ ਕਿ ਵੀ ਦੋਵਾਂ ਮੁਲਕਾਂ ਦੀ ਆਡੀਅੰਸ, ਕੀ ਤੁਸੀਂ ਫਸਟ ਟਾਈਮ ਪਾਕਿਸਤਾਨੀ ਆਡੀਅੰਸ ਦੇ ਰੂਬਰੂ ਹੋ ਰਹੇ ਹੋ ਜਾਂ ਇਸ ਤੋਂ ਪਹਿਲਾਂ ਕਦੇ ਹੋਏ ਹੋ? ਪਾਕਿਸਤਾਨੀ ਆਡੀਅੰਸ ਨਾਲ ਮੇਰੇ ਗਾਣੇ ਜ਼ਰੂਰ ਪਹੁੰਚੇ ਹੋਏ ਨੇ ਜੀ, ਉੱਥੇ ਮੇਰੇ ਉਸ ਇਮਾਮ ਕੋਲ ਮੇਰੇ ਗਾਣੇ ਹੈਗੇ ਨੇ, ਉੱਥੇ ਗਾਣਿਆਂ ਨੂੰ ਪਿਆਰ ਕੀਤਾ ਜਾਂਦਾ ਹੈ ਔਰ ਸਪੋਰਟ ਕੀਤਾ ਜਾਂਦਾ, ਔਰ ਹਮੇਸ਼ਾ ਇਹ ਕਿਹਾ ਜਾਂਦਾ ਵੀ ਤੁਸੀਂ ਭਾਈ ਕਦੀ ਲਾਹੌਰ ਕਦੀ ਲਾਹੌਰ ਆਓ, ਕਦੀ ਇੱਥੇ ਆਓ, ਕਦੀ ਸਾਡੇ ਪਾਕਿਸਤਾਨ ਜ਼ਰੂਰ ਆਓ। ਇਹ ਜਿਹੜੀਆਂ ਚੀਜ਼ਾਂ ਸ਼ੋਅ ਬਣਨ ਦਾ ਰੀਜ਼ਨ ਵੀ ਇੱਕ ਇਹੀ ਬਣਿਆ ਵੀ ਜਿਹੜੀ ਆਡੀਅੰਸ ਸਾਨੂੰ ਪਿਆਰ ਕਰਦੀ ਹੈ, ਚਾਹੇ ਉੱਥੇ ਦਾ ਯੂਥ ਹੈ ਚਾਹੇ ਇੱਥੇ ਦਾ ਯੂਥ ਹੈ, ਉਹ ਸਾਰੇ ਜਣੇ ਬਹੁਤ ਸਪੋਰਟ ਕਰਦੇ ਨੇ, ਔਰ ਟੈਨਸ਼ਨ ਔਰ ਪ੍ਰੈਸ਼ਰ ਕਿਸੇ ਵੀ ਚੀਜ਼ ਦਾ ਨਹੀਂ ਹੈ, ਐਕਸਾਈਟਮੈਂਟ ਬਹੁਤ ਜ਼ਿਆਦਾ ਵੀ ਹਾਂ ਅਸੀਂ ਰੋਜ਼ ਪਰਫੋਰਮ ਕਰਦੇ ਹਾਂ। ਪਰ ਇੱਥੇ ਜੋ ਪਰਫੋਰਮੈਂਸ ਅਸੀਂ ਕਰ ਰਹੇ ਹਾਂ ਟੱਚ ਵੁੱਡ, ਉਹ ਸਾਨੂੰ ਐਂ ਲੱਗਦਾ ਵਾ ਵੀ ਉਹ ਪਰਫੋਰਮੈਂਸ ਸ਼ਾਇਦ ਮੈਂ ਆਪ ਵੀ ਕਦੀ ਕਦੇ ਪਰਫੋਰਮ ਨਾ ਕੀਤਾ ਹੋਵੇ ਜੋ ਇੱਥੇ ਅਸੀਂ ਪਰਫੋਰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਦੋਵੇਂ ਆਰਟਿਸਟ ਤੁਸੀਂ ਗੱਲਬਾਤ ਕਰਦੇ ਹੋ ਪਰਫੋਰਮੈਂਸ ਨੂੰ ਲੈ ਕੇ, ਜ਼ਿਆਦਾਤਰ ਕਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕਿ ਜ਼ਿਆਦਾ ਸਟ੍ਰੈਸ ਦਾ ਮਾਹੌਲ ਹੁੰਦਾ ਜਾਂ ਮਾੜਾ ਮੋਟਾ ਹਾਸਾ ਮਜ਼ਾਕ ਵੀ ਹੋ ਜਾਂਦਾ ਹੈ? ਗੱਲਾਂ ਸਿਰਫ ਮਿਊਜ਼ਿਕ ਦੀਆਂ ਹੁੰਦੀਆਂ ਨੇ, ਗੱਲਾਂ ਮਿਊਜ਼ਿਕ ਦੀਆਂ ਹੁੰਦੀਆਂ ਨੇ, ਜਦੋਂ ਦੋ ਕਹਿੰਦੇ ਵੀ ਕਿਸੇ ਟ੍ਰੇਡ ਦੇ ਦੋ, ਕੋਈ ਚਾਹੇ ਕੋਈ ਵੀ ਬਿਜ਼ਨਸ ਹੈ ਜਾਂ ਕੋਈ ਵੀ ਕੰਮ ਹੈ ਜਾਂ ਕੋਈ ਵੀ ਕਿੱਤਾ ਹੈ ਜਾਂ ਕੋਈ ਚਾਹੇ ਉਹ ਐਕਟਰ ਹੈ ਡਾਇਰੈਕਟਰ ਹੈ, ਗੱਲਾਂ ਤਾਂ ਬਸ ਉਦੋਂ ਉਹੀ ਹੁੰਦੀਆਂ ਨੇ ਵੀ ਵੀ ਯਾਰ ਉਹ ਫਲਾਨਾ ਗਾਣਾ ਸੁਣਾ ਦਿਓ, ਮੈਂ ਤੁਹਾਡਾ ਉਹ ਗਾਣਾ ਬਹੁਤ ਸੁਣਿਆ, ਮੈਂ ਤੁਹਾਨੂੰ ਮਤਲਬ ਉੱਦਾਂ ਬਹੁਤ ਪਸੰਦ ਕਰਦਾ। ਮੇਰੇ ਲਈ ਤਾਂ ਫੈਨ ਮੂਮੈਂਟ ਵੀ ਬਿਲਾਲ ਬਾਈ ਨੂੰ ਲੈ ਕੇ, ਕਿਉਂਕਿ ਉਹ ਸ਼ੁਰੂ ਤੋਂ ਉਹਨਾਂ ਨੂੰ ਸੁਣਦੇ ਆ ਰਹੇ ਸੀ ਔਰ ਬਹੁਤ ਉਹਨਾਂ ਦੇ ਜਿਹੜੇ ਗਾਣੇ ਨੇ ਹਿੱਟ ਗਾਣੇ ਨੇ ਉਹਨਾਂ ਨੂੰ ਸੁਣਿਆ ਔਰ ਉਹਨਾਂ ਨੂੰ ਪਸੰਦ ਕੀਤਾ, ਔਰ ਜਦੋਂ ਮੇਰੀ ਪਹਿਲੀ ਵਾਰ ਵੀ ਗੱਲ ਹੋਈ ਸੀ ਤਾਂ ਮੈਂ ਉਦੋਂ ਵੀ ਕਿਹਾ, ਮੈਂ ਕਿਹਾ ਵੀ ਸੱਜ ਵੀ ਇਹ ਚੀਜ਼ ਮੈਨੂੰ ਐਂ ਲੱਗਦਾ ਵੀ ਇਹ ਮੇਰੀ ਫੈਨ ਮੂਮੈਂਟ ਹੈ ਵੀ ਮੈਂ ਇੱਕ ਇਹੋ ਜਿਹਾ ਫੈਨ ਆ ਤੁਹਾਡਾ ਜਿਹਨੇ ਤੁਹਾਡੇ ਸਾਰੇ ਮਿਊਜ਼ਿਕ ਨੂੰ ਸੁਣਿਆ। ਕਦੇ ਲਾਈਵ ਪਰਫੋਰਮੈਂਸ ਤੋਂ ਇਲਾਵਾ ਹੈ ਮਾਈਂਡ ਦੇ ਵਿੱਚ ਕਿ ਕੋਈ ਕੋਲੈਬ ਕਰਾਂਗੇ ਅੱਗੇ ਜਾ ਕੇ ਕਿਸੇ ਪਾਕਿਸਤਾਨੀ ਆਰਟਿਸਟ ਨਾਲ? 100% ਅਸੀਂ ਕੋਸ਼ਿਸ਼ ਇਹੀ ਕਰ ਰਹੇ ਹੁਣ, ਸਾਡਾ ਨੈਕਸਟ ਇੱਕ ਪ੍ਰੋਜੈਕਟ 'ਤੇ ਵੀ ਮੈਂ ਕੰਮ ਕਰ ਰਿਹਾ, ਜਿਵੇਂ ਤੁਸੀਂ ਕੋਕ ਸਟੂਡੀਓ ਦੇ ਸੀਜ਼ਨ ਸੁਣਦੇ ਹੋ, ਅਸੀਂ ਉਹਦੇ ਵਿੱਚ ਵੀ ਇੱਕ ਚੀਜ਼ ਇਨੀਸ਼ੀਏਟ ਲੈ ਰਹੇ ਹਾਂ ਵੀ ਜਿਹੜਾ ਮਿਊਜ਼ਿਕ ਹੈ
ਇੱਥੋਂ ਲਹਿੰਦੇ ਦੇ ਚੜ੍ਹਦੇ ਕੁਛ ਪੰਜਾਬ ਦੇ ਆਰਟਿਸਟਾਂ ਨਾਲ ਕਲੈਬ ਆ ਜਿਹਦੇ ਵਿੱਚ ਆਰਿਫ ਸਾਹਿਬ ਵੀ ਨੇ, ਰਾਹਤ ਜੀ ਵੀ ਨੇ, ਅਤੇ ਕੁਛ ਮਤਲਬ ਕੁਛ ਪਲੈਨ ਚੱਲ ਰਿਹਾ ਅਤੇ ਉਹਨੂੰ ਜਲਦੀ ਅਸੀਂ ਆਪਣੇ ਚਾਹੁਣ ਵਾਲਿਆਂ ਸਾਹਮਣੇ ਔਰ ਚੰਗੇ ਜਿਹੜੇ ਮਿਊਜ਼ਿਕ ਨੂੰ ਪਿਆਰ ਕਰਦੇ ਨੇ ਉਹਨਾਂ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ। ਇੱਕ ਵਾਰ ਫਿਰ ਦੱਸ ਦਈਏ ਕਦੋਂ ਇਹ ਹੋਣ ਜਾ ਰਿਹਾ ਸ਼ੋਅ, ਕਿੰਨੀ ਤਰੀਕ ਨੂੰ ਹੋਣ ਜਾ ਰਿਹਾ, ਅਤੇ ਸਾਰੇ ਜਣੇ ਬਈ ਟਿਕਟਾਂ ਜਿਹੜੀਆਂ ਬੁੱਕ ਕਰਵਾ ਲਓ ticketmaster.com ਤੇ ਜਾ ਕੇ। ਕਿੰਨੀ ਤਰੀਕ ਨੂੰ ਹੋ ਰਿਹਾ ਜ਼ਰੂਰ ਦੱਸ ਦਿਓ। ਇਹ 15 ਜੁਲਾਈ CAA ਸੈਂਟਰ, ਤੁਸੀਂ ticketmaster ਤੇ ਮੇਰੇ ਸੋਸ਼ਲ ਮੀਡੀਆ ਦੇ ਉੱਤੇ ਲਿੰਕ ਪਏ ਨੇ, ਤੁਸੀਂ ਉੱਥੇ ਚੱਲ ਕੇ ticketmaster ਤੇ ਆਪਣਾ ਟਿਕਟਾਂ ਬੁੱਕ ਕਰ ਸਕਦੇ ਹੋ। ਔਰ ਜੇ ਤੁਹਾਨੂੰ ਲੱਗਦਾ ਵੀ ticketmaster ਤੇ ਤੁਹਾਨੂੰ ਥੋੜ੍ਹਾ ਲੰਬਾ ਪੈ ਰਿਹਾ ਕੰਮ, ਤਾਂ ਤੁਸੀਂ 416-302-1000 ਨੰਬਰ 'ਤੇ ਕਾਲ ਕਰਕੇ ਆਪਣੀ ਟਿਕਟ ਬੁੱਕ ਕਰਵਾ ਸਕਦੇ ਹੋ। ਔਰ ਇਸ ਸ਼ੋਅ ਨੂੰ ਇੰਜੋਏ ਕਰਨ ਲਈ ਤੁਸੀਂ ਸਾਰੇ ਜਣੇ ਜ਼ਰੂਰ 15 ਜੁਲਾਈ ਨੂੰ CAA ਸੈਂਟਰ ਜ਼ਰੂਰ ਪਹੁੰਚਿਓ। ਇੱਕ ਗਾਣਾ ਹੋ ਜਾਏ ਜੀ ਜੀ ਜੀ, ਸਾਡੀ ਫੈਨ ਮੂਵਮੈਂਟ ਇਸ ਵਕਤ ਚੱਲ ਰਹੀ ਹੈ, ਸੋ ਇੱਕ ਗਾਣਾ ਦੋ। ਨਹੀਂ ਕਿਹੜਾ ਸੁਣਨਾ ਜੀ, ਮੈਂ ਸੁਣਾਉਂਗਾ ਐਨੀ ਸੌਂਗ। ਮੈਂ ਤੁਹਾਨੂੰ ਨਵਾਂ ਗਾਣਾ ਹੀ ਸੁਣਾਉਣਾ ਜਿਹੜਾ ਮੇਰਾ ਹੁਣ ਅਨਐਕਸਪੈਕਟਡ ਆਇਆ। ਹੋ ਕੰਨੀ ਮੁੰਦਰਾਂ ਪਾਈਆਂ ਵੇਖ ਨਾ ਰਾਂਝਾ ਸਮਝ ਲਈ, ਮਾਲਕ ਮਰਜ਼ੀ ਦਾ ਜੱਟ ਸ਼ੌਂਕ ਹੰਡਾਉਂਦਾ ਪਾਰੇ, ਹੀਰਾ ਹੁਸਨ ਬਲਾਵਾਂ ਕੰਨ ਪੜਵਾਉਂਦੀਆਂ ਹੋਰਾਂ ਦੇ, ਗੱਭਰੂ ਨਜ਼ਰ ਪਾੜਦਾ ਰੰਨਾ ਦੀ ਮੁਟਿਆਰੇ, ਆਓ ਧੱਕੇ ਨਾਲ ਨਿੰਜੇ ਨੇ ਫਤਿਹ ਲਿਆਂਦੀ ਖਿੱਚ ਕੇ ਨੀ, ਧੱਕੇ ਨਾਲ ਫਤਿਹ ਨੇ ਫਤਿਹ ਲਿਆਂਦੀ ਖਿੱਚ ਕੇ ਨੀ, ਕਿੱਥੇ ਦਬਦਾ ਛੰਨਾ ਵਾਲਾ ਚੋਬਰ ਨਾਰੇ, ਜੱਟ ਨੂੰ ਬੈਡ ਬੈਡ ਵੀ ਕਹਿੰਦੀ ਨਾਲੇ ਨੇੜੇ ਹੋ ਹੋ ਬਹਿੰਦੀ, ਕਾਂ ਤੋਂ ਟੈਂਕਾਂ ਦੇ ਨਾਲ ਖੈਂਦੀ ਨੀ ਮੁਟਿਆਰੇ। ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ। ਔਰ 15 ਜੁਲਾਈ ਨੂੰ ਤੁਸੀਂ ਸਾਰੇ ਜਣੇ ਜ਼ਰੂਰ ਸਾਡੇ ਸ਼ੋਅ 'ਤੇ ਪਹੁੰਚਿਓ। ਔਰ ਟਿਕਟਾਂ ਬਹੁਤ ਸਾਰੀਆਂ ਜਾ ਚੁੱਕੀਆਂ ਨੇ ਔਰ ਥੋੜ੍ਹੀਆਂ ਟਿਕਟਾਂ ਪੈਂਡਿੰਗ ਨੇ, ਤੁਸੀਂ ਆਪਣੇ ਆਪਣੇ ਟਿਕਟਸ ਆਪਣੇ ਪਰਿਵਾਰ ਨਾਲ ਆਪਣੇ ਯਾਰਾਂ ਨਾਲ ਜ਼ਰੂਰ ਲੈ ਕੇ ਸਾਡੇ ਸ਼ੋਅ ਦੇ ਵਿੱਚ 15 ਜੁਲਾਈ ਨੂੰ CAA ਸੈਂਟਰ ਜ਼ਰੂਰ ਪਹੁੰਚਿਓ। ਔਰ ਤੁਹਾਡੀ ਸਾਰਿਆਂ ਦੀ ਵੇਟ ਰਹੂਗੀ। ਬਿਲਕੁਲ ਜੀ, ਥੈਂਕ ਯੂ ਸੋ ਮਚ। ਅਤੇ ਆਪਾਂ ਵੀ ਪਹੁੰਚਦੇ ਹਾਂ ਜੀ 15 ਤਰੀਕ ਨੂੰ, ਅਤੇ ਸਾਰੀ ਦੁਨੀਆ ਨੂੰ ਮਿਲ ਕੇ ਦਿਖਾਉਂਦੇ ਹਾਂ ਤੀਜਾ ਪੰਜਾਬ ਬ੍ਰੈਂਪਟਨ ਦੇ CAA ਸੈਂਟਰ ਦੇ ਵਿੱਚ। ਫਿਲਹਾਲ ਦਿਓ ਇਜਾਜ਼ਤ, ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।